ਹਰਾ ਭਰਾ ਕਬਾਬ, ਜਿਹੜਾ ਕਿ ਪਾਲਕ ਤੇ ਕੁਝ ਹੋਰ ਹਰੀ ਸਬਜ਼ੀਆਂ ਤੋਂ ਬਣਨ ਵਾਲਾ ਇੱਕ ਵੈਜੀਟੇਰੀਅਨ ਸਟਾਰਟਰ ਹੈ। ਇਹ ਬਾਹਰੋਂ ਕ੍ਰਿਸਪੀ ਤੇ ਅੰਦਰੋਂ ਬਹੁਤ ਹੀ ਸੌਫਟ ਹੁੰਦਾ ਹੈ। ਇਹ ਫੁੱਲ ਆਫ ਫਲੇਵਰਸ ਹੈ। ਇਸ ਨੂੰ ਹਰੀ ਚਟਨੀ, ਥੋੜੇ ਪਿਆਜ਼ ਤੇ ਨਿੰਬੂ ਨਾਲ ਸਰਵ ਕੀਤਾ ਜਾਂਦਾ ਹੈ। ਆਓ ਵੇਖੀਏ ਘਰੇ ਕਿਸ ਤਰ੍ਹਾਂ ਬਣਦਾ ਹੈ। ਇਸ ਲਈ ਇੱਕ ਪੈਨ ਵਿੱਚ ਪਾਣੀ ਉਬਾਲ ਲਓ ਤੇ ਉਸ ਵਿੱਚ ਅੱਧਾ ਕਿਲੋ ਪਾਲਕ ਨੂੰ ਹਲਕਾ ਜਿਹਾ ਬੋਇਲ ਕਰ ਲਓ। ਪਾਣੀ 'ਚ ਉਬਾਲਾ ਆਉਂਦੇ ਹੀ ਪਾਲਕ ਨੂੰ ਇਸ ਵਿੱਚੋਂ ਕੱਢ ਲਓ ਤੇ ਅੱਛੇ ਨਾਲ ਪਾਣੀ ਇਹਦੇ ਚੋਂ ਕੱਢ ਲਓ ਤੇ ਇਹਦੀ ਪਿਊਰੀ ਬਣਾ ਲਓ। ਜਿੰਨਾ ਹੋ ਸਕੇ ਪਾਣੀ ਪਾਲਕ ਚੋਂ ਸਕਵੀਜ਼ ਕਰ ਦਿਓ। ਹੁਣ ਕੜਾਈ ਵਿੱਚ ਇੱਕ ਵੱਡਾ ਚਮਚ ਤੇਲ ਦਾ ਐਡ ਕਰ ਦਿਓ ਤੇ ਉਸ ਵਿੱਚ ਇੱਕ ਚਮਚ ਜ਼ੀਰਾ ਪਾ ਕੇ ਹਲਕਾ ਜਿਹਾ ਭੁੰਨ ਲਓ। ਹੁਣ ਇਸ ਵਿੱਚ ਅੱਧਾ ਚਮਚ ਅਦਰਕ ਲਸਣ ਦਾ ਪੇਸਟ ਪਾ ਲਓ ਤੇ ਇੱਕ ਚਮਚ ਹਰੀ ਮਿਰਚ ਪਾ ਕੇ ਦੁਬਾਰਾ ਹਲਕਾ ਜਿਹਾ ਭੁੰਨ ਲਓ। ਜਦ ਸਾਡਾ ਲਸਣ ਭੁੰਨ ਜਾਏ ਤਾਂ ਇਸ ਵਿੱਚ ਇੱਕ ਬਾਰੀਕ ਕਟਿਆ ਹੋਇਆ ਪਿਆਜ਼ ਪਾ ਲਓ ਤੇ ਲਾਈਟ ਗੋਲਡਨ ਬ੍ਰਾਊਨ ਹੋਣ ਤੱਕ ਕੁਕ ਕਰ ਲਓ। ਹੁਣ ਇਸ ਵਿੱਚ ਅੱਧੀ ਕੌਲੀ ਫਰਾਂਸ ਬੀਨ, ਅੱਧੀ ਕੌਲੀ ਸ਼ਿਮਲਾ ਮਿਰਚ, ਇੱਕ ਕੌਲੀ ਮਟਰ ਪਾ ਕੇ ਅੱਛੇ ਨਾਲ ਮਿਕਸ ਕਰ ਲਓ ਤੇ ਮੀਡੀਅਮ ਫਲੇਮ ਤੇ ਸਬਜ਼ੀਆਂ ਨੂੰ ਸੌਫਟ ਹੋਣ ਤੱਕ ਕੁਕ ਕਰ ਲਓ। ਇਸ ਵਿੱਚ ਅੱਧਾ ਚਮਚ ਨਮਕ ਐਡ ਕਰ ਲਓ। ਸਬਜ਼ੀਆਂ ਹੁਣ ਕੁਕ ਹੋ ਗਈਆਂ, ਇਹਦੇ ਵਿੱਚ ਥੋੜੇ ਜਿਹੇ ਕਾਜੂ ਪਾ ਕੇ ਅੱਛੇ ਨਾਲ ਮਿਕਸ ਕਰ ਲਓ। ਸਬਜ਼ੀ ਠੰਡੀ ਹੋਣ ਤੋਂ ਬਾਅਦ ਇਸ ਨੂੰ ਮਿਕਸੀ ਵਿੱਚ ਪੀਸ ਲਓ। ਹੁਣ ਇੱਕ ਬਾਉਲ ਵਿੱਚ ਆਪਣੀ ਸਪਿਨਚ ਪਿਊਰੇ, ਪੀਸੀ ਹੋਈ ਸਬਜ਼ੀ, ਤਿੰਨ ਤੋਂ ਚਾਰ ਬੋਇਲ ਤੇ ਮੈਸ਼ ਪੋਟੈਟੋ ਪਾ ਕੇ ਅੱਛੇ ਨਾਲ ਮਿਕਸ ਕਰ ਲਓ। ਹੁਣ ਇਸ ਵਿੱਚ ਅੱਧਾ ਚਮਚ ਲਾਲ ਮਿਰਚ, एक चम्मच आमचूर पाउडर, एक चम्मच गरम मसाला, एक चम्मच धनिया पाउडर, एक चम्मच नमक, आधा चम्मच कश्मीरी मिर्च पा के अच्छे नाल मिक्स कर लो। इस विच 2 ਵੱਡੇ ਚਮਚ ਭੁੰਨਿਆ ਹੋਇਆ ਵੇਸਣ ਐਡ ਕਰ ਲਓ ਤੇ ਅੱਛੇ ਨਾਲ ਮਿਕਸ ਕਰ ਲਓ। ਜੇ ਤੁਹਾਡੀ ਪੈਟੀਜ਼ ਬਣਾਉਂਦੇ ਹੋਏ ਅਜੇ ਵੀ ਹਲਕਾ ਜਿਹਾ ਗਿੱਲਾ ਲੱਗੇ ਤਾਂ ਤੁਸੀਂ ਹੋਰ ਇਸ ਵਿੱਚ ਵੇਸਣ ਐਡ ਕਰ ਸਕਦੇ ਹੋ। ਮਿਕਸਚਰ ਰੈਡੀ ਹੈ। ਹੁਣ ਇਹਦੀਆਂ ਗੋਲ ਪੈਟੀਜ਼ ਬਣਾ ਲਓ ਤੇ ਇਸ ਨੂੰ ਅੱਛੇ ਨਾਲ ਬ੍ਰੈਡ ਕ੍ਰੰਬਸ ਨਾਲ ਕਵਰ ਕਰ ਲਓ। ਇਹ ਹਲਕਾ ਜਿਹਾ ਸੌਫਟ ਹੁੰਦਾ ਹੈ ਤੇ ਸਟਿਕੀ ਹੁੰਦਾ ਹੈ, ਸੋ ਇਸ ਨੂੰ ਹਲਕੇ ਹੱਥਾਂ ਨਾਲ ਹੈਂਡਲ ਕਰੋ। ਇਹਨਾਂ ਨੂੰ ਹੁਣ ਕਾਜੂ ਨਾਲ ਡੈਕੋਰੇਟ ਕਰ ਲਓ। ਹੁਣ ਇੱਕ ਕੜਾਈ ਵਿੱਚ ਤੇਲ ਅੱਛੇ ਨਾਲ ਗਰਮ ਕਰਨ ਤੋਂ ਬਾਅਦ ਇੱਕ ਇੱਕ ਕਰਕੇ ਇਹ ਕਬਾਬ ਇਸ ਵਿੱਚ ਐਡ ਕਰ ਲਓ ਤੇ ਹਾਈ ਫਲੇਮ ਤੇ 골ਡਨ ਬ੍ਰਾਊਨ ਹੋਣ ਤੱਕ ਕੁਕ ਕਰ ਲਓ। ਜੇ ਤਲਦੇ ਹੋਏ ਤੁਹਾਡੇ ਕਬਾਬ ਟੁੱਟਣ ਦਾ ਇਹਦਾ ਮਤਲਬ ਇਹਦੇ ਵਿੱਚ ਹਲਕਾ ਜਿਹਾ ਵੇਸਣ ਹੋਰ ਪਏਗਾ। गोल्डन ब्राउन हो गए, तेल चो कट लो। अपने मनपसंद चटनी ना इन्हां नूं सर्व करो ते शाम दी चाह नाल अपने फैमिली नाल एंजॉय करो। मैं डॉक्टर रवनीत तुहाडे लई सिंपल ते इनोवेटिव डिशेस लियाउंदी रवांगी। सो लाइक, शेयर एंड सब्सक्राइब माय चैनल एंड प्लीज डोंट फॉरगेट टू प्रेस द बेल आइकन।